ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ 'ਤੇ ਗੁਰਦੁਆਰਾ ਗੁਰੂ ਹਰ ਰਾਇ ਸਾਹਿਬ ਜੀ ਤੋਂ ਨਗਰ ਕੀਰਤਨ ਆਰੰਭ ਹੋ ਕੇ ਗੁਰਦੁਆਰਾ ਗੁਰੂ ਨਾਨਕ ਸਮੈਦਕ ਵਿਖੇ ਪਹੁੰਚਿਆ। ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ ਹੈ ਜਿਨ੍ਹਾਂ ਸੰਗਤਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਇਸ ਚੱਲਦੇ ਹੋਏ ਨਗਰ ਕੀਰਤਨ ਦੇ ਵਿੱਚ ਜਿਨ੍ਹਾਂ ਨੇ ਸੇਵਾ ਕੀਤੀ ਹੈ, ਜਿਵੇਂ ਕਿ ਪੰਜ ਗੁਰੂ ਘਰ ਸੈਂਡਵਲ ਦੇ ਹਨ, ਸਾਰਿਆਂ ਦਾ ਗੁਰਦੁਆਰਾ ਗੁਰੂ ਹਰ ਰਾਇ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਆ। ਜਿਸ ਤਰ੍ਹਾਂ ਗੱਤਕਾ ਪਾਰਟੀ ਨੇ ਜਾਂ ਟਰੱਕਾਂ ਵਾਲਿਆਂ ਵੀਰਾਂ ਨੇ ਜਾਂ ਬੱਸਾਂ ਵਾਲਿਆਂ ਨੇ ਕੋਚਾਂ ਲਾ ਕੇ ਆਪਣੀ ਸੇਵਾ ਕੀਤੀ ਹੈ, ਸਟੂਵਰਡ ਦੀ ਸੇਵਾ ਕਰਨ ਵਾਲੇ ਹਨ ਜਾਂ ਹੋਰ ਜਿਨ੍ਹਾਂ ਨੇ ਪਿੱਛੇ ਰਬਛ ਚੱਕ ਕੇ ਬਿੰਨਾਂ ਦੇ ਵਿੱਚ ਸਕਿੱਪਾਂ ਦੇ ਵਿੱਚ ਪਾਈ, ਉਹਨਾਂ ਦਾ ਵੀ ਧੰਨਵਾਦ ਹੈ। ਹਰ ਇੱਕ ਜੀ ਦਾ ਜਿਸ ਵੀ ਸੇਵਾਦਾਰ ਨੇ ਇਸ ਦੇ ਵਿੱਚ ਲੰਗਰ ਲਾਇਆ, ਕਿਸੇ ਨੇ ਕਿਸੇ ਥਾਂ 'ਤੇ ਸੇਵਾ ਕੀਤੀ, ਕਿਸੇ ਨੇ ਐਂਬੂਲੈਂਸ ਵਾਲੇ, ਪੁਲਿਸ ਵਾਲੇ, ਆਰਮੀ ਵਾਲੇ ਆਏ, ਏਅਰਫੋਰਸ ਦੇ ਕੁਛ ਬੰਦੇ ਵੀ ਆਏ ਜਿਨ੍ਹਾਂ ਨੇ ਵਿੱਚ ਆਣ ਕੇ ਆਪਣੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਲਾਮੀ ਦਿੱਤੀ, ਉਹਨਾਂ ਦਾ ਵੀ ਧੰਨਵਾਦ ਆ। ਜਿੰਨੇ ਹੀ ਸੇਵਾਦਾਰਾਂ ਨੇ ਇਸ ਗੁਰੂ ਘਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਨਗਰ ਕੀਰਤਨ ਨੂੰ ਸਫਲ ਬਣਾਉਣ ਵਾਸਤੇ ਆਪਣੀ ਹੈਲਪ ਕੀਤੀ, ਫਿਰ ਤੋਂ ਉਹਨਾਂ ਦਾ ਪ੍ਰਬੰਧ ਵੱਲੋਂ ਅਤੇ ਦਾਸ ਵੱਲੋਂ ਬਹੁਤ ਬਹੁਤ ਧੰਨਵਾਦ ਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ।